सब तो पहला ही प्यार भाई सत श्री अकाल। सो अज काफ़ी दिनों बाद लाइव होए हैं, तो लाइव होने का जिहड़ा मेन मकसद है, सो पंजाब दे जिहड़े मौजूदा हालात चल रहे ने अपन सारे नूं पता, तो जो साढ़े किसानों का साडा ये संघर्ष जिहड़ा चलिया हुआ बहुत काफ़ी दिनों तो जदोजहद चल रही है अपने हकों नूं लैके। सो जिन्हें भी तुम जुड़ चुके हो देखने वाले सारे प्यार प्यार सत श्री अकाल। पहला तो किसानों चलो भाई। हाँ जी हाँ जी वीरे बिल्कुल जी बिल्कुल। सो मैं पहला एक गल क्लीयर कर दा, पिछले मैं 3-4 दिनों तो जिहड़े साडे नौजवान भरा साडे क्लब वाले वीर अगे हो के किसानों लई फरंट ते होके संघर्ष कर रहे ने, साडी उहनां नाल पहला भी गल होई सी, ते मैं साडा भरा भाना वीरे नाल गल हुई सी, मैं कहा वीरे मैं भी धरने ते आउणा ते मैनूं दसो अज कीहड़ी लोकेशन ते होणा हैना, ते उस दिन संगरूर बरनाला पटियाला उस दिन उत्थे धरने सीगे, ते भाने भाई होर कहण लग्गे वीरे कहिंदे वी हले आपां 2-4 दिन रुक के प्लैन बनाउणा, ते क्योंकि कहिंदे वी उत्थे रश काफ़ी हुंदा वी थोड़ा माहौल खराब हो जांदा वी तुहाडे आउण नाल। सो सारिआं नूं पहिलां तां इह हत्थ जोड़ के मैं बेनती करदा, कलाकार तो हुण बणिआ क्योंकि हुण तक आपां वी खेती धंदे करन वाले बंदे सीगे, ते हुण भी खेती करदे आं, ते हुण भी जदों घरों जाईदा खेत गेड़ा मारीदा चंडीगढ़ों जाईदा, सो कम कार अज भी उसी खेती धंदे नाल जुड़े होए आ। सो अपने हक्कां लई आपां मर मिट जांगे, सारे सामने खड़ांगे, सारे अपने किसानां दे नाल आ, सारे भरावां दे नाल आ। सो जल्दी आपां मानसा दे विखे अपना जिहड़ा रोस प्रदर्शन है वह आपां करांगे सारे कलाकार भरावां दे नाल रल के। सो सिद्धू वीरे नाल भी गल होई सी मेरी अजी, ते जल्दी तुहानूं डेट अनाउंस करांगे। सो जिन्हें भी सानूं प्यार करदे साडे एरिए चों मानसा पीबी 31 चों ते होर लागे तागे पिंडां दे सारे भरा जरूर उस धरने दे विच पहुंचो, असीं टाइम डेट की असीं जरूर अनाउंस करांगे तुहाडे नाल सांझी करांगे, क्योंकि जिवें कि किसान पहलां ते कलाकार आपां बाद च बणे आ, पहलां तां किसान ही सीगे ते कलाकार दे होण नाल नाल किसानी अज वी नहीं छड्डी, अज वी अपनी अज भी उही ट्रैक्टरां दा शौक उही हलां दा उही तवियां दा उह जारी है। सो जल्दी सारा जिहड़ा टाइमिंग बनाई जा रही है, सारे प्लैन किए जा रहे हैं, सारे रल के अपने हकों लई आपां भी अपने चाचे ताए अपने बजुर्गों के नाल धरनियां दे विच बैठांगे। सो सारिआं नूं मेरे भरावां नूं हत्थ जोड़ के बेनती है भी जिन्हें भी सानूं प्यार करदे आ, सिद्धू बाई नूं प्यार करदे आ, जिन्हें भी साडे एरिए दे विच ਅਤੇ ਅੰਮ੍ਰਿਤ ਮਾਨ ਵੀਰ ਹੋ ਗਿਆ, ਕੋਰ ਵਾਲਾ ਮਾਨ ਹੋ ਗਿਆ, ਸੋ ਸਾਰੇ ਭਰਾ ਅਸੀਂ ਰਲ ਮਿਲ ਕੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਕਿਉਂਕਿ ਇਹ ਸਾਡੇ ਕਿਸਾਨਾਂ ਦੀ ਲੜਾਈ ਨਹੀਂ ਸਾਡੀ ਲੜਾਈ ਹੈ, ਇਕੱਲੀ ਉਹਨਾਂ ਦੀ ਲੜਾਈ ਨਹੀਂ, ਕਿਉਂਕਿ ਅੱਜ ਕੱਲ੍ਹ ਜੇ ਕੋਈ ਵੀ ਕਲਾਕਾਰ ਹਿੱਟ ਹੁੰਦਾ ਤਾਂ ਸਭ ਤੋਂ ਵੱਡਾ ਹੱਥ ਜੇ ਆਪਣਾ ਖੇਤੀ ਧੰਦਾ ਕਾਮਯਾਬ ਹੈ ਤਾਂ ਉਹਨਾਂ ਕਰਕੇ ਆਪਾਂ ਅੱਜ ਕਲਾਕਾਰ ਬਣੇ, ਉਹਨਾਂ ਕਰਕੇ ਆਪਣੇ ਗਾਣੇ ਚੱਲਦੇ ਆ, ਜੇ ਸਾਡਾ ਕਿਸਾਨ ਭਰਾ ਹੀ ਦੱਬ ਲਿਆ ਤਾਂ ਅਸੀਂ ਵੀ ਕਿਸੇ ਕੰਮ ਦੇ ਨਹੀਂ ਰਹਿਣਾ, ਸੋ ਉਹਨਾਂ ਨਾਲ ਹੀ ਅਸੀਂ ਹਾਂ। ਕਮੈਂਟ ਆ ਜਾਂਦੇ ਨੀਚੇ ਉਹ ਵੀ ਰੀਡ ਕਰੀਏ। ਗੋਲਡ ਸਿੱਧੂ ਵੀ ਆ ਰਿਹਾ, ਹਾਂਜੀ ਹਾਂਜੀ ਵੀਰੇ ਸਾਰੇ ਰਲ ਮਿਲ ਕੇ ਪਹੁੰਚਾਂਗੇ, ਆਪਣੇ ਹੱਕਾਂ ਲਈ ਆਪਾਂ ਲੜਨ ਲਈ ਤਿਆਰ ਹਾਂ। ਗਿੰਨੀ ਸ਼ਰਮਾ ਬਾਈ ਅਸੀਂ ਵੀ ਆਵਾਂ ਬਰਨਾਲਾ ਤੋਂ, ਹਾਂਜੀ ਹਾਂਜੀ ਵੀਰੇ ਸਾਰੇ ਪਹੁੰਚੋ। ਸੋ ਜਿੰਨੇ ਵੀ ਸਾਨੂੰ ਪਿਆਰ ਕਰਦੇ ਸਾਰੇ ਸਾਡੇ ਭਰਾ, ਕਿਉਂਕਿ ਹੁਣ ਤੱਕ ਖੇਤੀ ਧੰਦੇ ਨਾਲ ਜੁੜੇ ਹੋਏ ਹਾਂ, ਅੱਜ ਵੀ ਜੁੜੇ ਹੋਏ ਹਾਂ, ਅੱਜ ਵੀ ਜਦੋਂ ਚੰਡੀਗੜ੍ਹੋਂ ਜਾਈਦਾ ਘਰੇ, ਪਹਿਲਾਂ ਖੇਤ ਜਿੰਨਾ ਟਾਈਮ ਗੇੜਾ ਨਹੀਂ ਮਾਰਦੇ ਉਨਾ ਟਾਈਮ ਸਕੂਨ ਨਹੀਂ ਮਿਲਦਾ। ਸੋ ਦਿਲੋਂ ਧੰਨਵਾਦ ਕਰਦਾ ਜਿਹੜੇ ਸਾਡੇ ਨੌਜਵਾਨ ਭਰਾ ਅੱਗੇ ਹੋ ਕੇ ਲੜ ਰਹੇ ਆ, ਭਾਨਾ ਬਾਈ ਹੋ ਗਿਆ, ਅਤੇ ਉਹਨਾਂ ਨਾਲ ਗੱਲ ਮੇਰੀ ਹੋਈ ਸੀ ਵੀਰੇ, ਮੈਂ ਕਿਹਾ ਮਾਂ ਮੈਂ ਧਰਨੇ 'ਤੇ ਪਹੁੰਚਣਾ, ਅਤੇ ਬਾਈ ਕਹਿੰਦਾ ਵੀਰੇ ਥੋੜ੍ਹਾ ਜਿਹਾ ਵੀ ਇਕੱਠ ਵੱਠ ਜ਼ਿਆਦਾ ਹੁੰਦਾ ਵੀ ਤੁਹਾਡੇ ਆਉਣ ਨਾਲ ਵੀ ਸਿਸਟਮ ਹੱਲ ਜਾਂਦਾ, ਕਿਉਂਕਿ ਅਸੀਂ ਕਦੇ ਨਹੀਂ ਚਾਹੁੰਦੇ ਹੋ ਜਿੱਦਾਂ ਸਿੱਧੂ ਬਾਈ ਨੇ ਵੀ ਦੱਸਿਆ ਸੀਗਾ ਵੀ ਆਪਾਂ ਚੱਲਦੇ ਕੰਮ ਕਾਰ ਦੇ ਵਿੱਚ ਕੋਈ ਰੁਕਾਵਟ ਬਣੀ ਹੈ। ਸੋ ਸਾਰਿਆਂ ਦਾ ਤਹਿ ਤੁਹਾਨੂੰ ਧੰਨਵਾਦ ਜਿੰਨੇ ਵੀ ਕਮੈਂਟਸ ਆ ਰਹੇ ਆ। ਡੂ ਯੂ ਰਿਮੈਂਬਰ ਮੇਲਾ ਇਨਕਮ ਮਿਆਣਾ, ਹਾਂਜੀ ਥੈਂਕ ਯੂ, ਯਾਦ ਹੈ ਜੀ ਮੇਲਾ, ਜੈ ਜਵਾਨ ਜੈ ਕਿਸਾਨ, ਹਾਂਜੀ ਬਿਲਕੁਲ ਬਿਲਕੁਲ।
ਸੋ ਬਾਕੀ ਮੈਂ ਹੋਰ ਵੀ ਸਾਡੇ ਕਲਾਕਾਰ ਭਰਾਵਾਂ ਨੂੰ ਬੇਨਤੀ ਕਰੂੰਗਾ, ਬਾਕੀ ਬਿਨਾਂ ਕਹਿਣ ਤੋਂ ਹੀ ਬਹੁਤ ਸਾਰੇ ਮਤਲਬ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ, ਬਾਕੀ ਜਿਹੜੇ ਰਹਿ ਵੀ ਗਏ ਸਾਰੇ ਭਰਾ ਆਪਾਂ ਇਕਜੁੱਟ ਹੋ ਕੇ ਆਪਣੇ ਹੱਕਾਂ ਲਈ, ਸਾਡੇ ਬਜ਼ੁਰਗਾਂ ਦੀਆਂ ਜਿਹੜੀਆਂ ਉੱਥੇ ਪੱਗਾਂ ਰੁੱਲ ਰਹੀਆਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਖੜੀਏ, ਕਿਉਂਕਿ ਸਾਨੂੰ ਜਿਹੜੀ ਜਨਰੇਸ਼ਨ ਹੈ ਸਾਡਾ ਯੂਥ ਹੈ ਸਾਨੂੰ ਪਿਆਰ ਕਰਦਾ, ਜੇ ਆਪਾਂ ਮੂਹਰੇ ਚੱਲਾਂਗੇ ਤਾਂ ਆਪਣੇ ਪਿੱਛੇ ਜ਼ਰੂਰ ਚੱਲਣਗੇ। ਸੋ ਆਪਣਾ ਮਕਸਦ ਕੋਈ ਇਹ ਨਹੀਂ ਵੀ ਕੋਈ ਹੁੱਲੜਬਾਜ਼ੀ ਕਰਨੀ, ਆਪਾਂ ਨੇ ਆਪਣੇ ਹੱਕਾਂ ਲਈ ਉੱਥੇ ਆਪਾਂ ਨੇ ਜਾਣਾ, ਇਕੱਠੇ ਹੋਣਾ। ਸੋ ਸਾਰਿਆਂ ਨੂੰ ਜਿਹੜੀ ਡੇਟ ਹੋਊਗੀ ਆਪਾਂ ਅਨਾਊਂਸ ਕਰਾਂਗੇ, ਅਤੇ ਡੇਟ ਟਾਈਮ ਸਾਰਾ ਤੁਹਾਨੂੰ ਇੱਕ ਦਿਨ ਪਹਿਲਾਂ ਦੱਸਿਆ ਜਾਊਗਾ, ਇੱਕ ਦੋ ਦਿਨ ਪਹਿਲਾਂ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿੰਨੇ ਵੀ ਕਮੈਂਟਸ ਕਰ ਰਹੇ ਹੋ। ਮੈਂ ਬਾਈ PB12 ਤੋਂ ਹਾਂ, ਥੈਂਕ ਯੂ ਵੀਰੇ, ਸਾਰੇ ਆਪਣੇ ਭਰਾ ਹੀ ਹੋ ਵੀਰੇ। ਸੋ ਮੈਂ 2-4 ਦਿਨ ਪਹਿਲਾਂ ਕਿਰਸਾਨੀ ਨੂੰ ਲੈ ਕੇ ਗਾਣਾ ਵੀ ਪਾਇਆ ਸੀਗਾ, ਬੋਰੀ ਦਾ ਬਣਾਇਆ, ਝੋਲਾ ਗੁੱਟ ਵਿੱਚ ਪਾਇਆ, ਬਾਪੂ ਉਂਗਲਾਂ 'ਤੇ ਆਉਂਦਾ ਹਿਸਾਬ ਜੋੜਦਾ, ਅਤੇ ਕਿਉਂਕਿ ਮੈਂ ਜਦੋਂ ਚੱਲੇ ਨਹੀਂ ਸੀਗੇ ਉਦੋਂ ਹਿੱਟ ਹੋਣ ਤੋਂ ਪਹਿਲਾਂ ਹੀ ਮੈਂ ਸੋਸ਼ਲ ਸੌਂਗ ਬੜੇ ਗਾਏ ਸੀ, ਅਤੇ ਅੱਜ ਵੀ ਸਿਚੁਏਸ਼ਨਾਂ ਦੇ ਉੱਤੇ ਆਪਾਂ ਗਾਣੇ ਪਰਮਾਤਮਾ ਨੇ ਆਪਾਂ ਨੂੰ ਕਲਮ ਦਿੱਤੀ ਹੈ ਅਤੇ ਬੋਲਦੇ ਰਹਿੰਦੇ ਹਾਂ। ਸੋ ਤੁਸੀਂ ਪਿਆਰ ਵੀ ਕਰਦੇ ਹੋ, ਅਤੇ ਉਹ ਗਾਣੇ ਗਾਉਣਾ ਉਹ ਮਤਲਬ ਕੋਈ ਸਾਡਾ ਨਾ ਤਾਂ ਕੋਈ ਪਬਲਿਸਿਟੀ ਲੈਣ ਦਾ ਕੋਈ ਕਾਰਨ ਹੁੰਦਾ, ਕਿਉਂਕਿ ਉਹ ਚੀਜ਼ਾਂ ਸਾਡੇ ਜ਼ਹਿਨ ਦੇ ਵਿੱਚ ਨੇ ਜਿਹੜੀਆਂ ਚੀਜ਼ਾਂ ਨੂੰ ਅਸੀਂ ਨੇੜੇ ਤੋਂ ਫੀਲ ਕੀਤਾ ਹੋਇਆ। ਸੋ ਕਿਉਂਕਿ ਦਿਹਾੜੀਆਂ ਕਰ ਕਰਕੇ ਇੱਥੇ ਤੱਕ ਪਹੁੰਚੇ ਹਾਂ, ਇੱਥੋਂ ਤੱਕ ਉੱਠੇ ਹਾਂ, ਅਤੇ ਸਾਡੇ ਕਿਸਾਨ ਭਰਾਵਾਂ ਦਾ, ਸਾਡੇ ਖੇਤੀ ਧੰਦੇ ਦਾ ਸਾਨੂੰ ਕਾਮਯਾਬ ਕਰਨ ਦੇ ਵਿੱਚ ਬਹੁਤ ਵੱਡਾ ਹੱਥ ਹੈ। ਅਤੇ ਜੇ ਖੇਤੀ ਧੰਦਾ ਨਾ ਰਿਹਾ ਤਾਂ ਇਕੱਲੇ ਕਲਾਕਾਰ ਕੀ ਕੋਈ ਵੀ ਕਿਸੇ ਦਾ ਵੀ ਕੰਮ ਨਹੀਂ ਰਹਿਣਾ, ਕਿਉਂਕਿ ਕਲਾਕਾਰ ਜਿਹੜਾ ਕਿਸਾਨ ਹੈ ਨਾ ਉਹ ਆਪਣੇ ਇਹ ਕਹਿ ਲਈ ਸਾਰੀ ਦੁਨੀਆ ਦਾ ਇੱਕ ਇੰਜਣ ਹੈ ਬਣਿਆ ਹੋਇਆ, ਜਿਹਦੇ ਸਿਰ ਤੋਂ ਸਾਰਾ ਸੰਸਾਰ ਰੋਟੀ ਖਾ ਰਿਹਾ, ਜੇ ਆਪਾਂ ਉਸ ਨੂੰ ਮਾਰਨ ਲੱਗ ਗਏ ਫਿਰ ਦੂਜੇ ਕਿੱਥੋਂ ਬਚਣੇ ਆ। ਸੋ ਤਹਿ ਦਿਲੋਂ ਧੰਨਵਾਦ ਸਾਰਿਆਂ ਨੇ ਜਿੰਨੇ ਵੀ ਲਾਈਵ ਵੇਖ ਰਹੇ ਹੋ ਅਤੇ ਜਿਨ੍ਹਾਂ ਨੇ ਲਾਈਵ ਵੇਖਿਆ। ਸੋ ਕੋਈ ਗਲਤੀ ਭੁੱਲ ਚੁੱਕ ਹੋਵੇ ਤਾਂ ਮਾਫ਼ ਕਰਨਾ, ਅਤੇ ਵਿੱਚ ਕਈਆਂ ਨੇ ਇੱਕ ਦੋ ਪੋਸਟਾਂ ਦੇ ਉੱਤੇ ਮੈਂ ਕਹਿਣਾ ਨਹੀਂ ਸੀ ਚਾਹੁੰਦਾ ਬੋਲਿਆ ਹੋਇਆ ਸੀ, ਕਹਿੰਦੇ ਵੀ ਹੁਣ ਨਾਟਕਰਾਂ ਦੇ 855 ਕਿੱਥੇ ਗਏ, ਭਰਾਵਾ ਤੁਹਾਡੇ ਨਾਲ ਹੀ ਹਾਂ, ਸਾਰਿਆਂ ਨਾਲ ਹੀ ਹਾਂ, ਕਿਉਂਕਿ ਨਾਟਕਰਾਂ 855 ਉਹ ਨਾਂ ਵੀ ਪਰਮਾਤਮਾ ਨੇ ਤੁਹਾਡੇ ਪਿਆਰ ਨੇ ਤਾਂ ਹੀ ਦਿੱਤੇ ਹੋਏ ਜੇ ਅਸੀਂ ਖੇਤੀ ਧੰਦੇ ਨਾਲ ਜੁੜੇ ਹੋਏ ਹਾਂ। ਸੋ ਟੈਨਸ਼ਨ ਨਾ ਲਓ, ਦੱਬਦੇ ਨਹੀਂ ਮੂਹਰੇ ਆਵਾਂਗੇ ਅਤੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਕੋਈ ਚੱਕਰ ਨਹੀਂ। ਵਾਹਿਗੁਰੂ ਸਾਡੇ ਹੱਕ ਦਿਵਾਉਣ ਦੇ ਵਿੱਚ ਸਾਡਾ ਸਿਰ ਦੇ ਉੱਤੇ ਹੱਥ ਰੱਖੂ, ਅਤੇ ਬਾਕੀ ਸਾਨੂੰ ਜਿੰਨੇ ਪਿਆਰ ਕਰਦੇ ਆ ਸਾਡੇ ਮਾਨਸਾ ਤੋਂ, ਜਿੰਨੇ ਵੀ ਸਾਡੇ ਏਰੀਏ ਦੇ ਵਿੱਚੋਂ ਸਾਰੇ PB31 ਵਾਲੇ ਸਾਰੇ ਜ਼ਰੂਰ ਪਹੁੰਚੋ, ਅਤੇ ਡੇਟ ਟਾਈਮ ਅਸੀਂ ਅਨਾਊਂਸ ਕਰਾਂਗੇ। ਸੋ ਸਾਰੇ ਰਲ ਕੇ ਆਪਣਾ ਬਜ਼ੁਰਗਾਂ ਦਾ, ਸਾਡੇ ਚਾਚੇ ਤਾਇਆਂ ਦਾ ਅਤੇ ਮਾਂ ਬਾਪਾਂ ਦਾ ਆਪਾਂ ਸਾਥ ਦੇਈਏ, ਕਿਉਂਕਿ ਇਹ ਵੇਲਾ ਹੁਣ ਸਾਥ ਦੇਣ ਦਾ। ਸੋ ਇੰਨਾ ਕੁ ਲਾਈਵ ਦੇ ਵਿੱਚ ਜੇ ਕੁਛ ਗਲਤ ਬੋਲਿਆ ਹੋਵੇ ਤਾਂ ਛੋਟਾ ਸਮਝ ਕੇ, ਵੱਡਾ ਭਰਾ ਸਮਝ ਕੇ ਮਾਫ਼ ਕਰਿਓ, ਅਤੇ ਜਲਦੀ ਡੇਟ ਟਾਈਮ ਆਪਾਂ ਅਨਾਊਂਸ ਕਰਦੇ ਹਾਂ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਥੈਂਕ ਯੂ, ਲਵ ਯੂ।